हाय एवरीवन, मेरा नाम है रिचा ਤੇ ਮੈਂ ਇੱਕ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹਾਂ। ਸਾਡਾ ਆਫਿਸ ਮਿਸਿਸਾਗਾ ਓਨਟਾਰੀਓ ਦੇ ਵਿੱਚ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕੁਝ ਇੱਕ ਮਿਸਕਨਸੈਪਸ਼ਨਸ ਨੂੰ ਲੈ ਕੇ, ਕੁਝ ਡਾਊਟਸ ਨੂੰ ਲੈ ਕੇ, ਕੁਝ ਕੁਐਸਚਨਸ ਨੂੰ ਲੈ ਕੇ LMIA ਰਿਲੇਟਡ। ਸੋ LMIA, ਪਹਿਲੀ ਗੱਲ ਤਾਂ LMIA ਦੀ ਫੁੱਲ ਫਾਰਮ ਕੀ ਹੈ? ਕੁਝ ਲੋਕ ਇਹਨੂੰ LMO ਕਹਿੰਦੇ ਨੇ, ਲੀਮੀਆ ਕਹਿੰਦੇ ਨੇ, ਬਟ LMIA ਇਜ਼ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ। ਸੋ ਇੱਕ ਤਰ੍ਹਾਂ ਦੀ ਇਹ ਰਿਪੋਰਟ ਜਾਰੀ ਕੀਤੀ ਜਾਂਦੀ ਹੈ ESTC ਦੇ ਦੁਆਰਾ ਕਿ ਅਗਰ ਤੁਸੀਂ ਕਿਸੇ ਵੀ ਫੋਰਨ ਵਰਕਰ ਨੂੰ ਹਾਇਰ ਕਰਦੇ ਹੋ ਆਪਣੀ ਲੋਕੇਸ਼ਨ ਦੇ ਉੱਤੇ ਤਾਂ ਉਹਦਾ ਇੱਕ ਨੈਗੇਟਿਵ ਇੰਪੈਕਟ ਨਹੀਂ ਪਏਗਾ ਓਵਰਆਲ ਕੈਨੇਡੀਅਨ ਜੌਬ ਜਿਹੜੀ ਜਨਰੇਸ਼ਨਸ ਨੇ ਉਹਨਾਂ ਨੂੰ ਲੈ ਕੇ। ਮੀਨਿੰਗ ਕਿ ਅਗਰ ਤੁਸੀਂ ਕਿਸੇ ਫੋਰਨ ਨੈਸ਼ਨਲ ਨੂੰ ਹਾਇਰ ਕਰ ਰਹੇ ਹੋ ਤਾਂ ਉਹ ਨੈਗੇਟਿਵਲੀ ਇੰਪੈਕਟ ਨਹੀਂ ਪਾਏਗੀ, ਕਿਸੇ ਦੀ ਜਗ੍ਹਾ ਨਹੀਂ ਰੋਕੇਗਾ ਉਹ PR ਜਾਂ ਕੈਨੇਡੀਅਨ ਸਿਟੀਜ਼ਨ ਦੀ। ਸੋ LMIA ਯੂਜੂਲੀ ਜਿਹੜੀ ਹੈ ਉਹ ਇਸ ਲਈ ਅਪਲਾਈ ਕੀਤੀ ਜਾਂਦੀ ਹੈ ਕਿਸੇ ਵੀ ਇੰਪਲੋਇਰ ਦੇ ਦੁਆਰਾ, ਕਿਉਂਕਿ ਉਹਨਾਂ ਨੂੰ ਇੱਕ ਸੂਟੇਬਲ ਕੈਂਡੀਡੇਟ ਨਹੀਂ ਮਿਲ ਰਿਹਾ ਹੁੰਦਾ ਆਪਣੀ ਕੰਪਨੀ ਦੇ ਵਿੱਚ ਕੰਮ ਕਰਨ ਲਈ ਬਤੌਰ ਇੱਕ ਸਪੈਸ਼ਲ ਜੌਬ ਪੋਜੀਸ਼ਨ ਤੇ। ਸੋ ਇਸੇ ਲਈ ਜਿਹੜੀ LMIA ਦੀ ਦਰਖਾਸਤ ਹੈ ਉਹ ESTC ਨੂੰ ਪਾਈ ਜਾਂਦੀ ਹੈ ਐਂਡ ਦੈਨ ਲੇਟਰ ਔਨ ਜਦੋਂ LMIA ਅਪਰੂਵ ਹੋ ਜਾਂਦੀ ਹੈ, ਇਫ ਇਟ ਇਜ਼ ਕੰਸੀਡਰਡ ਅ ਪੋਜ਼ਿਟਿਵ ਇੰਪੈਕਟ, ਨਿਊਟਰਲ ਇੰਪੈਕਟ, ਤਾਂ ਫਿਰ ਇਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਡਾਕੂਮੈਂਟੇਸ਼ਨ ਨੇ ਉਹ IRCC ਨੂੰ ਦਿੱਤੀ ਜਾਂਦੀ ਹੈ, ਬੇਸਡ ਔਨ ਵਿਚ ਦੀ ਐਪਲੀਕੈਂਟ ਅਪਲਾਈਜ਼ ਫॉर ਵਰਕ ਪਰਮਿਟ ਇਫ ਨੀਡਡ। ਜਾਂ ਅਗਰ ਇਹ PR ਸਪੋਰਟਿਵ LMIA ਹੈ ਤਾਂ ਸਿੰਪਲੀ ਐਕਸਪ੍ਰੈਸ ਐਂਟਰੀ ਦੇ ਵਿੱਚ 50 ਪੁਆਇੰਟਸ ਜਾਂ 200 ਪੁਆਇੰਟਸ ਡਿਪੈਂਡਿੰਗ ਔਨ ਦ ਜੌਬ ਟਾਈਟਲ ਜਿਹਦੇ ਤੇ ਤੁਹਾਨੂੰ LMIA ਦਿੱਤੀ ਗਈ ਹੈ ਉਹ ਐਡ ਹੋ ਜਾਂਦੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਗੱਲ ਕਰਾਂਗੇ ਕਿ ਕਿਹੜੇ EMPLOYERS ਨੇ ਜਿਹੜੇ ਤੁਹਾਨੂੰ ਸਪੋਰਟ ਕਰ ਸਕਦੇ ਨੇ LMIA ਦੇ ਲਈ ਇਫ ਯੂ ਆਰ ਲੁਕਿੰਗ ਟੂ ਵਰਕ ਇਨ ਕੈਨੇਡਾ, ਜਾਂ ਫਿਰ ਤੁਸੀਂ ਆਲਰੇਡੀ ਕੈਨੇਡਾ ਦੇ ਵਿੱਚ ਹੋ, ਮੇਬੀ ਐਟ ਅ ਪੋਸਟ ਗ੍ਰੈਜੂਏਟ ਵਰਕ ਪਰਮਿਟ, ਹੁਣ ਐਕਸਪ੍ਰੈਸ ਐਂਟਰੀ ਦੇ ਵਿੱਚ ਤੁਹਾਡੀ ਫਾਈਲ ਲੱਗੀ ਹੋਈ ਹੈ ਬਟ ਡਿਊ ਟੂ ਹਾਈ ਸਕੋਰਸ ਤੁਸੀਂ ਸੋਚ ਰਹੇ ਹੋ ਕਿ ਮੇਬੀ ਯੂ ਆਲਸੋ ਵਾਂਟ ਟੂ ਟਾਕ ਟੂ ਯੋਰ EMPLOYER ਐਂਡ ਸੀ ਇਫ ਦੇ ਆਰ ਰੈਡੀ ਟੂ ਸਪੋਰਟ ਯੂ ਵਿਦ ਦ ਜੌਬ ਆਫਰ ਔਰ ਨਾਟ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਹੀ ਗੱਲ ਕਰਾਂਗੇ। ਸੋ ਲੈਟਸ ਟਾਕ ਫਰਸਟ ਅਬਾਊਟ ਦੀ EMPLOYER ਰਿਕੁਆਇਰਮੈਂਟਸ ਕਿ ਕੀ ਕੰਪਨੀ ਦੀ ਰਿਕੁਆਇਰਮੈਂਟਸ ਨੇ ਇਨ ਅ ਜਨਰਲ ਸਿਨੈਰੀਓ। ਜਦੋਂ ਆਪਾਂ ਇੱਕ ਨਾਰਮਲ ਗੱਲ ਚੱਲਦੀ ਹੈ LMIA ਦੀ ਤਾਂ ਅਸੀਂ ਯੂਜੂਲੀ ਇਹ ਦੇਖਦੇ ਹਾਂ ਜਾਂ ਦੱਸਦੇ ਵੀ ਹਾਂ ਐਜ਼ ਇਮੀਗ੍ਰੇਸ਼ਨ ਕੰਸਲਟੈਂਟ ਕਿ ਤੁਹਾਡਾ ਜਿਹੜਾ ਬਿਜ਼ਨਸ ਹੈ ਐਟਲੀਸਟ 1 ਈਅਰ ਪੁਰਾਣਾ ਹੋਣਾ ਚਾਹੀਦਾ, so that you can show it to the ESTC ਜਾਂ authorities ਕਿ ਤੁਸੀਂ ਕਾਬਿਲ ਹੈਗੇ ਹੋ ਕਿ ਜਿਹੜਾ ਵੀ ਫੋਰਨ ਵਰਕਰ ਤੁਸੀਂ ਹਾਇਰ ਕਰ ਰਹੇ ਹੋ ਉਹਨਾਂ ਨੂੰ ਤੁਸੀਂ ਪ੍ਰੋਪਰ ਵੇਜਸ ਦੇ ਸਕਦੇ ਹੋ। ਤੇ ਇਹ ਸਾਰਾ ਕੁਝ ਜਿਹੜਾ ਆਪਾਂ ਦੱਸਣਾ ਹੁੰਦਾ ਇਟ ਕੈਨ ਬੀ let's say supported with evidence, for example tax documentations ਤੁਹਾਡੇ ਲੱਗ ਸਕਦੇ ਨੇ, PD7A ਹੋ ਗਿਆ ਜਿਵੇਂ ਕਿ। so PD7A ਜਿਹੜਾ ਹੈ ਉਹ ਐਕਸਪਲੇਨ ਕਰਦਾ ਕਿ how in the past year ਜਿਹੜੀਆਂ ਵੇਜਸ ਨੇ ਉਹ ਟਾਈਮ ਤੇ ਦਿੱਤੀਆਂ ਗਈਆਂ ਐਂਡ ਸੇਮ CPP ਐਂਡ ਦ ਟੈਕਸ ਵਾਸ ਆਲਸੋ ਫਾਈਲਡ ਤੇ ਅਕੋਰਡਿੰਗਲੀ ਜਿਹੜਾ ਨੈਕਸਟ ਫੋਰਨ ਨੈਸ਼ਨਲ ਹੋਏਗਾ ਉਹਦੇ ਨਾਲ ਵੀ ਸੇਮ ਹੀ ਕੀਤਾ ਜਾਏਗਾ। ਨੈਕਸਟਲੀ ਜਿਹੜੇ ਸਕੈਡਿਊਲ 125 ਐਂਡ 100 ਹੁੰਦਾ ਟੈਕਸ ਡਾਕੂਮੈਂਟੇਸ਼ਨ ਦਾ, ਅਗੇਨ ਉਹ ਵੀ ਪ੍ਰੂਵ ਕਰਦਾ ਹੈ ਕਿ ਤੁਹਾਡੀ ਗ੍ਰੋਸ ਸੇਲ ਕਿੰਨੀ ਸੀ, ਪ੍ਰੋਫਿਟ ਕਿੰਨਾ ਹੋਇਆ, ਲਾਸ ਕਿੰਨਾ ਹੋਇਆ, ਜਿਹਦੇ ਬਤੌਰ ਜਿਹੜਾ ਇੱਕ ਆਫਿਸਰ ਹੈ ਉਹ ਦੇਖਦਾ ਹੈ ਕਿ ਤੁਹਾਡਾ EMPLOYER ਜਿਹੜਾ ਹੈ ਉਹ ਕਾਬਿਲ ਹੈ ਤੁਹਾਨੂੰ LMIA ਦੇਣ ਦੇ ਲਈ ਜਾਂ ਨਹੀਂ। ਸੈਕੰਡਲੀ ਆਪਾਂ ਅਕਸਰ ਦੇਖਦੇ ਹਾਂ ਜਦੋਂ ਵੈਨ ਵੀ ਹੈਂਡ ਓਵਰ ਦ ਲਿਸਟ ਆਫ ਡਾਕੂਮੈਂਟਸ EMPLOYER ਨੂੰ ਜਾਂ ਐਪਲੀਕੈਂਟ ਨੂੰ, ਜੋ EMPLOYER ਨੂੰ ਕਨਵਿੰਸ ਕਰਨਾ ਚਾਹੁੰਦਾ ਹੈ ਕਿ ਇਹ ਡਾਕੂਮੈਂਟਸ ਨੇ। ਫੋਰ ਐਗਜ਼ਾਮਪਲ ਤੁਹਾਡੇ ਕੋਲ ਮਾਸਟਰ ਬਿਜ਼ਨਸ ਲਾਇਸੈਂਸ ਹੋਣਾ ਚਾਹੀਦਾ ਹੈ ਇਫ ਨੀਡਡ, ਕਾਰਪੋਰੇਸ਼ਨ ਦੇ ਡਾਕੂਮੈਂਟਸ ਸਾਨੂੰ ਚਾਹੀਦੇ ਨੇ, ਸਕੈਡਿਊਲ 100, 125, PD7A ਐਂਡ ਵਾਟ ਨਾਟ। ਤਾਂ ਕਈ ਵਾਰ EMPLOYERS ਕੰਫਰਟੇਬਲ ਨਹੀਂ ਹੁੰਦੇ ਇੰਨੀ ਸਾਰੀ ਇਨਫੋਰਮੇਸ਼ਨ ਸ਼ੇਅਰ ਕਰਨ ਦੇ ਲਈ and ultimately they deny supporting you with the job offer। ਤਾਂ ਇਹਦਾ ਕੀ ਸੋਲੂਸ਼ਨ ਹੈ? if your employer does not want to share the taxation information with you or your immigration consultant, you can simply ask them to get you a letter from their CPA stating that the business is genuine, running from so and so years and they are ready or they are in a position to pay the salaries to the foreign national as well. Then that can also be made available, based on which the ESTC officers can let's say see through their application rather, and advise whether this would have a negative impact or a positive impact and accordingly issue you an LMIA or a job offer। so ਇਹ ਤਾਂ ਸੀਗੀ ਕਿ ਜਿਹੜੇ ਡਾਕੂਮੈਂਟਸ ਮੇਨਲੀ ਚਾਹੀਦੇ ਨੇ। now there are certain myths revolving around it as well। ਕਾਫੀ ਵਾਰੀ ਇਹ ਸੋਚਿਆ ਜਾਂਦਾ that your business has to be 3 years old, profitable ਤਾਂ ਹੋਣਾ ਹੀ ਚਾਹੀਦਾ ਹੈ, plus it should have 1 million turnover, which is again all a rumor। it is not the condition of a normal LMIA, PR supportive LMIA, right? so ਇਹਦੇ ਵਿੱਚ ਕੀ ਹੋਣਾ ਚਾਹੀਦਾ? ਤੁਹਾਡਾ ਬਿਜ਼ਨਸ ਪ੍ਰੋਫਿਟੇਬਲ ਹੋਣਾ ਚਾਹੀਦਾ ਹੈ, 1 year ਪੁਰਾਣਾ ਹੋਣਾ ਚਾਹੀਦਾ ਹੈ, just to substantiate। ਕੁਝ ਨਿਊ ਬਿਜ਼ਨੈਸਸ ਵੀ ਕੁਆਲੀਫਾਈ ਕਰ ਜਾਂਦੇ ਨੇ as long as you are able to convince the officers ਕਿ ਅਸੀਂ ਸੈਲਰੀਜ਼ ਟਾਈਮ ਤੇ ਜਿਹੜੀਆਂ ਨੇ ਉਹ ਦੇ ਸਕਦੇ ਹਾਂ, ਮੀਡੀਅਨ ਵੇਜ ਤੇ ਦੇ ਸਕਦੇ ਹਾਂ, ਰਾਈਟ?
ਸੋ ਇਹਦੇ ਵਿੱਚ ਵੇਜਸ ਨੂੰ ਲੈ ਕੇ ਵੀ ਕੰਡੀਸ਼ਨਸ ਹੁੰਦੀਆਂ ਨੇ that of course depends on one job title to another ਹਰ job title ਦੀ job position ਦੀ ਅਲੱਗ median wage rate ਹੈ low wage ਹੈ ਸੋ ਅਕੋਰਡਿੰਗਲੀ ਜਿਹੜੀ ਐਪਲੀਕੇਸ਼ਨ ਹੈ ਉਹ ਥੋੜੀ low wage ਜਾਂ high wage LMIA ਦੇ ਵਿੱਚ fall ਕਰਦੀ ਹੈ again in a single video it would be difficult to explain each and everything about LMIA ਬਟ ਇੱਕ ਮੋਟਾ ਅਸੀਂ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਜਿਹੜਾ ਡਰ ਹੈ ਸਭ ਦਾ ਉਹ ਖਤਮ ਹੋ ਸਕੇ ਕਿਉਂਕਿ ਕੈਨੇਡਾ ਦੇ ਵਿੱਚ ਮੋਸਟਲੀ LMIA is regarded as something negative ਕਿਉਂਕਿ unfortunately people have been selling it or buying it as well but ultimately ਜਿਹੜੀ downfall ਹੈ ਉਹ candidate ਦਾ ਹੀ ਹੁੰਦਾ ਹੈ so we always encourage people to say no to the LMIAs ਜਿਹੜੀਆਂ ਤੁਹਾਨੂੰ ਵੇਚੀਆਂ ਜਾ ਰਹੀਆਂ ਨੇ and always go for genuine job offer to save yourself from immigration fraud now let's talk about different LMIAs ਮੋਟੀ ਅਗਰ ਆਪਾਂ ਗੱਲ ਕਰਨੀ ਹੋਵੇ ਤਾਂ ਤਿੰਨ ਤਰ੍ਹਾਂ ਦੀਆਂ LMIAs ਹੁੰਦੀਆਂ ਨੇ one is of course dual intent ਵਾਲੀ which is ਤੁਹਾਡੀ work permit ਵੀ ਤੁਹਾਨੂੰ ਮਿਲੇਗਾ ਉਹਦੇ ਨਾਲ and you will be given PR support as well second is of course just for the work permit low wage or high wage LMIA and third is just the PR support in which the employer does not want to extend the work permit ਕਿਉਂਕਿ ਤੁਹਾਡੇ ਕੋਲ already maybe 2 ਸਾਲ ਦਾ work permit ਪਿਆ ਹੈ and all they need to do is support you with the job offer right so ਮੋਟੀ ਅਗਰ ਆਪਾਂ ਗੱਲ ਕਰਨੀ ਹੋਵੇ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਨੇ and then ਦੋ ਟਾਈਪਸ ਹੁੰਦੀਆਂ ਨੇ PR supportive ਦੀ one is that gives you 50 points in express entry and another is 200 so usually ਜਿਹੜੇ tier code 00 ਵਾਲੇ ਹੁੰਦੇ ਨੇ ਜਿਵੇਂ senior manager level positions ਹੋ ਗਈਆਂ anyone with that LMIA gets 200 points whereas other ਜਿਹੜੀਆਂ ਹੁੰਦੀਆਂ ਨੇ ਨੌਕੋ A B ਦੀ ਗੱਲ ਕਰੀਏ ਜਾਂ tier 0 1 2 3 ਦੀ ਜਦੋਂ ਆਪਾਂ ਗੱਲ ਕਰਦੇ ਹਾਂ they give you 50 points LMIA depending on the knock code ਤੁਹਾਨੂੰ ਕਿਹੜਾ ਮਿਲ ਰਿਹਾ ਹੈ right so ਇਹ ਜਿਹੜੇ ਡਾਊਟਸ ਨੇ ਉਹ ਅਕਸਰ ਸਭ ਦੇ ਮਨ ਦੇ ਵਿੱਚ ਆਉਂਦੇ ਨੇ ਇਟਸ ਡਿਫਿਕਲਟ ਟੂ ਕਨਵਿੰਸ ਯੋਰ EMPLOYERS ਐਜ਼ ਵੈਲ ਸਮਟਾਈਮਸ ਬਿਕੋਜ਼ ਸਾਨੂੰ ਸਿਰਫ ਕੈਂਡੀਡੇਟਸ ਨਹੀਂ EMPLOYERS ਦੇ ਵੀ ਇਹੀ ਕੁਐਸਚਨ ਹੁੰਦੇ ਨੇ that I do not have a 1 million turnover business ਤੇ ਮੇਰਾ ਬਿਜ਼ਨਸ ਇੰਨਾ ਅੱਛਾ ਨਹੀਂ ਕਰ ਰਿਹਾ but I am able to pay the wages can I still support my worker with a job offer or not so definitely yes you can but of course as I said ਕਿ ਇੱਕ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਣਾ would be difficult the best way is to reach out to us or any immigration lawyer or consultant in the business and ਉਹਨਾਂ ਨੂੰ ਆਪਣੇ documents ਦਿਖਾਓ and get them assessed and see if you are able to support your employees with the increase in CRS overall ਤਾਂ difficult ਹੋ ਰਿਹਾ ਸਭ ਲਈ ਬਿਨਾਂ LMIA ਤੋਂ ਇੰਨਾ reach out ਕਰਨਾ those of them who are not in any targeted occupations so it's always good if you have an employee who is working for you ਕੰਮ ਵਧੀਆ ਕਰ ਰਿਹਾ ਤਾਂ why not support them as well lastly to end my video I would like to make it clear that at Grit Immigration us as an organization we do not provide any employers we do not have connections with any employers ਜੋ ਤੁਹਾਨੂੰ jobs ਦੇ ਸਕਣ because whenever an immigration consultant is in the picture between the employer and the applicant money plays a big role right and we want to stay out of it so agar thoda koi employer hai who is genuinely interested in helping you let us know we will try to process the application ya tusi ek employer ho and you want to support your team members employees you can reach out to us and we'll be happy to assist you ਜੇ ਤੁਹਾਨੂੰ ਕੋਈ ਵੀ ਕੁਐਸਚਨਸ ਹੋਣਗੇ LMIAs ਨੂੰ ਇਨ ਜਨਰਲ ਲੈ ਕੇ ਜਾਂ ਪਾਰਟਿਕੂਲਰ ਕੋਈ ਕੁਐਸਚਨਸ ਨੇ ਰਾਈਟ ਜਾਂ ਤੁਹਾਡੇ ਕੋਲ ਆਲਰੇਡੀ LMIAs ਪਈਆਂ ਵੀ ਨੇ ਪ੍ਰੀ ਅਪਰੂਵਡ ਐਂਡ ਯੂ ਆਰ ਨਾਟ ਸ਼ੋਰ ਕਿ ਤੁਸੀਂ ਕਰੰਟ EMPLOYEES ਨੂੰ ਦੇ ਸਕਦੇ ਹੋ ਜਾਂ ਨਹੀਂ ਹਾਊ ਟੂ ਗੈਟ ਦ ਨੇਮ ਚੇਂਜਡ ਰਾਈਟ you might have n number of questions feel free to book an appointment with us and we'll be happy to assist you thank you